ਔਗੁਣ ਪਰੇ ਇੱਕ ਗੁਣ ਨਾਹੀ ਅਮਨ ਸ਼ਾਂਤ ਹਿਰਦ ਕਾਹੀ ਮਾਇਆ ਮੋਹ ਭਰਮ ਪੈ ਬੂਲੇ ਸੁਧਦਾ ਰਾਸਿਓ ਪ੍ਰੀਤ ਲਗਾ ਇੱਕ ਉੱਤਮ ਪੰਤ ਸੁਣਿਆ ਗੁਰ ਸੰਗਤ ਤ੍ਰੈਮੰਦ ਜਨ ਤ੍ਰਸ ਮਿਟਾ ਇੱਕ ਅਰਦਾਸ ਪਾਠ ਕੀਰਤ ਕੇ ਗੁਰੂ ਰਾਮਦਾਸ ਰਾਖੋ ਸਰਣਾਈ ਧੰਨ ਸੋ ਵੇਲਾ ਜਿੱਤ ਦਰਸ਼ਨ ਕਰ ਆਏ ਨਾ ਜਾਵੇ
ਸਮਾਤ ਸੰਜੋਗ ਸਮਾਤ ਜੋ ਸਮਾਤ ਤੋਂ ਸਮਾਤ ਤੋਂ
ਮਾਸ ਤੁਸ ਮਾਸ ਵਿਸਮਾ ਦੂਜਣ ਵਿਸਮਾਤ ਰਹਾ ਵਿਸਮਾਤ ਰਹਿਣੇ ਵਿਸਮਾ ਦੂਰ ਵਿਸਮਾ ਦੇ ਕੇ ਹਾਦ ਰਹਾ ਦੂਰ ਵੇਖ ਬਿਨਾਣ ਰਿਹਾ ਵਿਸਮਾ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰ ਪਿਆਰ ਕੁਦਰਤ ਜਾਤੀ ਜਸੀ ਰੰਗੀ ਕੁਦਰਤ ਜਹਾਨ ਕੁਦਰਤ ਮਾਨ ਅਭਿਮਾਨ ਕੁਦਰਤ ਪੌਣ ਪਾਣੀ ਬੈਸੰਤਰ ਕੁਦਰਤ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ ਨਾਰ ਭੂਕ ਮੈਂ ਅੰਦਰ ਵੇਖੈ ਵਰਤ ਤਾਕੋ ਤਾਕ ਪੌਣੀ ਆਪਣੇ ਭੋਗੈ ਕੋਈ ਪਸਮਣ ਪਾਸ ਲਾਇਆ ਵਡਾ ਹੋਆ ਦੁਨੀ ਦਾ ਗਰ ਸੰਗਲ ਕੱਤ ਚਲਾਇਆ ਅਗੇ ਚੜ੍ਹਨੇ ਜਿੰਦ ਬਾਜੀ ਹੈ ਮੈਂ ਦੇਖਾ ਕਰ ਸਮਝਾਇਆ ਤਾ ਨਾ ਹੋਏ ਪਾਉਂ ਨਹੀਂ ਹੁਣ ਸੁਣੀਏ ਕਿਆ ਰਵਾਇਆ ਸਤਿਗੁਰ ਮਿਲਿਆ ਸੱਚ ਪਾਇਆ ਜਿਹਨੇ ਵਿੱਚੋਂ
ਜੀ ਬਹੁਤੇ ਜਨਮ ਪਰਮਿਆ ਤਾਂ ਸਤਿਗੁਰੂ ਸਭ ਸੁਣਾਇਆ ਸਤਿਗੁਰੂ ਜੇ ਵਿੜਦਾਤਾ ਕੋ ਨਹੀਂ ਸਭ ਸੁਣਿਆ ਲੋਕ ਸੁਭਾਇਆ ਸਤਿਗੁਰੂ ਮਿਲਿਆ ਸੱਚ ਪਾਇਆ ਦਿਲ ਵਿੱਚੋਂ ਆਪੂ ਆਇਆ ਦਿਲ ਸੱਚੋ ਸੱਚ ਬੁਝਾਇਆ ਦਿਲ ਸੱਚੋ ਸੱਚ ਬੁਝਾਇਆ ਛੜ ਹੈ ਧਰਤੀ
ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ ਨਾਮ ਨਿਰਭਉ ਨਿਰੰਕਾਰ ਸਚਨਾਮ ਜਾਂ ਗੱਦੀਆਂ ਸਚਾਨ ਸੇਵ ਸੇਵ ਹੈ ਕਰਮ ਚੜਾਓ ਭਿੱਜੀ ਰਹਿਣ ਚਰਨ ਜਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਧਰਮ ਲਗਾਏ ਪਾਰ ਕੋਲੂ ਚਰਖਾ ਚੱਕੀ ਚੱਕ ਥਲ ਵਾਲ ਨੇ ਬਹੁਤ ਨੰਤ ਲਾਗੂ ਮਧਾਣੀਆਂ ਅਨਗਾ ਪੱਕੀ ਪਾਉਂਦਾ ਲੈ ਨਾ ਸਾ ਸੁਏ ਚੜ ਭੁਆਈ ਹੈ ਜੰਤ ਨਾਨਕ ਪਾਉਂਦਾ ਗਾ ਤੁਰੰਤ ਬੰਦਰ ਬੰਦ ਭੁਆਏ ਸੋਏ ਪੈਕਟ ਨਕੇ ਸੰਕੋ ਨੱਚ ਨੱਚ ਹੱਸੈ ਚਲੇ ਸਿਰੋਏ ਉੱਡ ਨਾ ਜਾਈ ਸੁਧਰ ਹੋਏ ਨੱਚਣ ਪੁੱਤਰ ਮਰਕਾ ਜਾ ਨਾਨਕ ਜਨਮਨ ਪਾਉ ਤੇ ਨਾ ਮਨ ਪਾਉ ਪੌੜੀ ਨਾ ਤਰਾਨ ਕਰ ਹੈ ਚੰਗਾ ਆਪਣਾ ਕਰਪਣੋ ਨਿਸਦਾਈ ਜੇ ਜਰਵਾਨਾ ਪਰ ਹਰੇ ਜਰਵੇਸ ਕਰੇਂਦੀ ਕੋ ਰਹਿ ਨਾ ਹਰੀਏ ਪਾਈਏ ਕੋ ਰਹਿ ਨਾ ਹਰੀਏ ਪਾਈਏ ਆਸਮਾਨ
ਮੇਰਾ ਸਦਾ ਮੁਕਤਾ ਹੈ ਜਿਹਨੇ ਵਿੱਚੋਂ ਮੋਹ ਚੁਕਾਇਆ ਉਤਮੇ ਵਿਚਾਰ ਹੈ ਤੂੰ ਸੱਚੇ ਸੋਚ ਦਿਲਾਇਆ ਜਗ ਜੀਵਨ ਦਾਤਾ ਪਾਇਆ ਸੱਚੇ ਸੋਚ ਲਾਇਆ ਜਗ ਜੀਵਨ ਦਾਤਾ ਪਾਇਆ ਜਗ ਜੀਵਨ ਸਾਡੇ
ਕਿਰਪਾ ਕਰਜ ਆਪਣੀ ਤਾਂ ਦੁਰਗਾ ਸਤਕਮਾ ਹੈ ਨਾਨਕ ਕਹੇ ਸੁਣਾਉ ਇਤ ਸੰਜਮ ਦੁਖ ਜਾਏ ਪੌੜੀ ਸੇਵਕ ਦੀ ਸਤੋਈ ਜਿਨ ਸਚੋ ਸਤ ਆਇਆ ਉਹਨੇ ਮੰਦ ਪੈ ਨਾ ਰੱਖਿਓ ਅਸ਼ੋਕ ਕਰਮ ਕਮਾਇਆ ਉਹਨੇ ਦੁਨੀਆ ਤੋੜੇ ਬੰਦਨਾ ਸੱਚ ਵਸਾਇਆ
दिखाया
ਸੱਚੀ ਮੁਦਰਾ ਤਨ ਕਰੇ ਹਸ਼ਾ ਧੋਏ ਸਖਤ ਤਪ ਜਾਣੀਏ ਜਾਂ ਸਖਤ ਧਰੇ ਪਿਆਰ ਨਾਉ ਸੁਣ ਮਾ ਰਸੀਏ ਤਾਂ ਪਏ ਮੁਕਤਵਾਰ ਸਖਤ ਤਪ ਜਾਣੀਏ ਜਾਂ ਜੁਕਤ ਜਾਣ ਜੀਓ ਤਖਤ ਕਲੈ ਸਾਧ ਕੈ ਵਿਦੇ ਕਰਤਾ ਪੀਓ ਸਖਤ ਤਪ ਜਾਣੀਏ ਜਾਂ ਸਿੱਖ ਸੱਚੀ ਲੈ ਦਇਆ ਜਣ ਜੀ ਕੀ ਕਿਸ ਪੁਰਦਾਰ ਕਰੇ ਸਖਤਾ ਪਰ ਜਾਣੀਏ ਆਤਮ ਤਿਰ ਕਰੇ ਨਿਵਾਸ ਸਤਿਗੁਰੂ ਨਾਉ ਪੁੱਛ ਕੈ ਗੈ ਰਹੇ ਕਰੇ ਨਿਵਾਸ ਸਤ ਸਭਨਾ ਹੋਏ ਦਾਰੂ ਭਗੜੇ ਕਰੇ ਨਰਕ ਖਾਣ ਬੇਨਤੀ ਜਿਨ ਸੱਚ ਪੱਲੇ ਹੋਏ ਪੌੜੀ ਦਾ ਮੁੰਡਾ ਤਰੀਕਾ ਜੇ ਮਿਲੇ ਤਾਂ ਮਸਤ ਚਲਾਈਏ ਪੂਰਾ ਲਾਲ ਸੜੀਏ ਹੋਏ ਚਿੱਤ ਮਨ ਅਲੱਖ ਧੀਏ ਹਮ ਕਿਆ ਗੁਣ ਤੇਰੇ ਮਿਤਰੇ ਸਵਾਮੀ ਤੂੰ ਆਪਣੇ ਅਪਾਰੋ ਜੇ ਕੋਈ ਤਾਂ ਕੁਵੇ ਰੁਤੀ ਹੋਣ ਧੋਏ ਨਾ ਪਾਏ ਬਾਰਾ ਪੂਰੇ ਰੰਗ ਨਾ ਸੋਏ ਪੈਰ ਹੁਣ ਚੜਾਈਏ ਸ਼ਰਮ ਪਾਤਲ ਹੋ ਨਾ ਭਗਤੀ ਦੇ ਰਪੈ ਪੂਰੇ ਸੋਏ ਨਾ ਕੋਈ ਮਹੱਲਾ ਪਹਿਲਾ ਰੱਬ ਪਾਪ ਦੋ ਰਾਜਾ ਮੈਂ ਤਾਂ ਘੋੜਵਾ ਸਿਕਦਾਰ ਕੰਮ ਨੇ ਸਤਿਗੁਰਸ਼ੀ ਆਏ ਰਹਿ ਬੈਠੇ ਵਿਚਾਰ ਅੰਧੀ ਰਾਇਤ ਗਿਆਨ ਵੀ ਹੋਣੀ ਪਾਏ ਪਰੇ ਮਰਦਾਰ ਗਿਆਨੀ ਨੱਚੇ ਵਾਜੇ ਵਾਵੈ ਰੁਕ ਸਿਗਾਰ ਉੱਚੇ ਕੁੱਕੇ ਵਾਦਾ ਗਾਵੈ ਜੋਦਾ ਗਾ ਵਿਚਾਰ ਮੂਰਖ ਪੰਡਿਤ ਹਿਕਮਤ ਹੁਜਤ ਸੰਗੇ ਕਰੇ ਪਿਆਰ ਧਰਮੀ ਧਰਮ ਕਰੇ ਗਵਾਵੈ ਮੰਗੇ ਹੈ ਮੁਖ ਦੁਆਰ ਜਦੀ ਸਦਾਵ ਹੈ ਜੁਕਤਾ ਜਾਣਾ ਹੈ ਛੱਡ ਬਹ ਹੈ ਘਰ ਬਾਰ ਸਭ ਕੋ ਪੂਰਾ ਆਪੇ ਹੋਵੇ ਘੱਟ ਨਾ ਕੋਈ ਆਖਣਾ ਪਿੱਛੇ ਪਾਈਏ ਜਾਪੇ ਮਹਲਾ ਪਹਿਲਾ ਵਧੀ ਸੁਭਜਗ ਨਾਨਕਾ ਸੱਚਾ ਵਿਖੇ ਸੋਏ ਸਭਨੀ ਛਾਲਾ ਮਾਰੀਆਂ ਕਰਤਾ ਕ੍ਰਿਸ ਹੋਏ ਅੱਗੇ ਜਾਤ ਜੋਰ ਹੈ ਅੱਗੇ ਜਿਉ ਨਵੇ ਜ਼ਿੰਦਗੀ ਲਿਖੇ ਪਦ ਪਵੇ ਚੰਗੇ ਸੇਈ ਕੇ ਪੌੜੀ ਤੁਰ ਕਰਮ ਜਨਕ ਪੁੱਤ ਪਾਇਆ ਤਾਤ ਨੀ ਅਸਮਤ ਆਇ ਨੰਦ ਤੱਕ ਬਸ ਕਿਸ਼ਨਾਰੀ ਤੁਦ ਵੇਖੀ ਜਗ ਤੱਕ ਪਾਇਆ ਜਿਗਾਂ ਦੁੱਧ ਮੇ ਲੈ ਇੱਕ ਆਪੋ ਦੁੱਧ ਖਵਾਇਆ ਦੁੱਧ ਪਦ ਜਾਣਿਆ ਜਿੱਥੇ ਦੁੱਧ ਆਪ ਬੁਝਾਇਆ ਦੁਖਦਾਰ ਸੁਖਰੂਪ ਆਜਾ ਸੁਖ ਕਾਮਨਾ ਹੋ
ਦੁਖਰਤਾ ਕਰਨਾ ਮੈਂ ਨਹੀਂ ਜਾਂ ਹਉ ਕੁਰੀ ਨਾ ਹੋਇ ਪਰ ਹਰਿ ਕੋ ਵਸਿਆ ਤੇ ਰੰਗ ਨਾ ਜਾਇ ਰਹਾ ਜਾਤ ਮੈਂ ਜੋ ਜੋਤ ਮੈਂ ਜਾਤਾ ਕਲ ਗੁਲਾ ਭਰਪੂਰ ਹੈ ਤੂੰ ਸੱਚਾ ਸਾਹਿਬ ਸਿੱਖ ਸਵਾਲਿਓ ਜ਼ਿੰਦਗੀ ਦੀ ਸੁਪਾਰ ਪਿਆ ਕਹੋ ਨਾਨਕ ਤੇ ਕੀਆਂ ਬਾਤਾਂ ਜੋ ਕਿਸ਼ਨਾ ਮਹਲਾ ਦੂਜਾ ਇੱਕ ਸੰਸਰ ਦੇਵਾ ਦੇਵ ਦੇਵਾ ਤਾ ਆਤਮਾ ਆਤਮਾ ਵਾਸ ਦੇਵਸ ਜੇ ਕੋ ਜਾਣ ਪੇਉ ਨਾਨਕ ਤਾਕਾ ਦਸ ਹੈ ਸੋਈ ਨੰਜਨ ਜੋ ਮਹਲਾ ਪਹਿਲਾ ਘੁੰਮੇ ਬੰਦਾ ਜਗ ਹੈ ਜਬ ਗੁਮਨਾ ਹੋਏ ਗਿਆਨ ਕਾ ਪਤਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ ਪੌੜੀ ਪੜਿਆ ਹੋਵੇ ਪਏਗਾ ਤਾਂ ਪੌਮੀ ਸਾਧ ਨਾ ਮਾਰੀਏ ਜਿਹੜਾ ਕੱਲ ਕੱਲਣਾ ਸਲੋ ਮਾ
ਆਪਣੇ ਸਾਜੀ ਨੇ ਆਪੇ ਪੂਣ ਦੇ ਇਕਨੇ ਤੋਂ ਸਮਾਈਆਂ ਚੁੱਲੇ ਰਹਿਣ ਚੜੇ ਇਕਨੇ ਹਾਲੀ ਪੈਸਵਾਂ ਪਰ ਰਹਿਣ ਖੜੇ ਤੇਰਾ ਸਵਾਰੇ ਨਾਨਕ ਜਨਕਾ ਨਜ਼ਰ ਕਰੇ ਮਹਿਲਾ ਦੂਜਾ ਆਪੇ ਸਾਜੇ ਕਰੇ ਆਪ ਜਾਏ ਭੇ ਰੱਖੇ ਆਪ ਜਿਸ ਵਿੱਚ ਤੂੰ ਪਾਏ ਕੈ ਦੇਖੇ ਥਾਪ ਥਾਪ ਪੌੜੀ ਬਣੇ ਵਾਹਿਗੁਰੂ ਜੀ ਕਾ ਖਾਲਸਾ।